ਕੁਛ ਕਰਨ ਵਾਲੇ ਦੀਆਂ ਛੱਟ ਹੀ ਲੱਤਾਂ ਖਿੱਚਣ ਵਾਲੇ ਰੰਗ ਬਰੰਗੀਆਂ ਚੰਡੀਆਂ ਲਾ ਮੈਨੂੰ ਨਾ ਇੱਦਾਂ ਭਰਮਾਓ ਜੇ ਸ਼ਰਧਾਂਜਲੀ ਦੇਣੀ ਹੀ ਹੈ ਤਾਂ ਆਓ ਸਾਰੇ ਕਸਮਾਂ ਖਾਈਏ ਭਾਰਤ ਦੇਸ਼ ਦਾ ਜ਼ਰਰਾ ਜ਼ਰਰਾ ਭ੍ਰਿਸ਼ਟਾਚਾਰ ਤੋਂ ਮੁਕਤ ਕਰਾਈਏ ਫੇਰ ਯੁਗਾਂ ਯੁਗਾਂਤਰਾਂ ਤਾਈਂ ਫੇਰ ਯੁਗਾਂ ਯੁਗਾਂਤਰਾਂ ਤਾਈਂ ਰਹਾਂਗੀ ਸਦਾ ਤੁਹਾਡੇ ਕੋਲ ਮੈਂ ਆਜ਼ਾਦੀ ਰਹੀ ਹਾਂ ਬੋਲ ਮੈਂ ਆਜ਼ਾਦੀ ਰਹੀ ਹਾਂ ਬੋਲ ਮੈਂ ਆਜ਼ਾਦੀ ਰਹੀ ਹਾਂ ਬੋਲ ਜੈ ਹਿੰਦ ਔਰ ਇੱਕ ਸ਼ੇਰ ਮੈਂ ਮੰਜ਼ਿਲ ਤੇ ਪੁੱਜਦੇ ਨੇ ਮੰਜ਼ਿਲ ਤੇ ਪੁੱਜਦੇ ਨੇ ਇਹ ਮੀਲ ਪੱਥਰ ਵੇਖਦੇ ਨਹੀਂ ਮੰਜ਼ਿਲ ਤੇ ਪੁੱਜਦੇ ਨੇ ਇਹ ਮੀਲ ਪੱਥਰ ਵੇਖਦੇ ਨਹੀਂ ਵੇਖਦੇ ਨਹੀਂ ਤੂਫਾਨ ਤੇ ਲਹਿਰਾਂ ਇਹ ਸਮੁੰਦਰ ਵੇਖਦੇ ਨਹੀਂ ਵੰਡਦੇ ਚਾਨਣ ਹਰ ਜਗ੍ਹਾ ਇਹ ਰਾਤ ਕਾਲੀ ਵੇਖ ਕੇ ਵੰਡਦੇ ਚਾਨਣ ਹਰ ਜਗ੍ਹਾ ਇਹ ਰਾਤ ਕਾਲੀ ਵੇਖ ਕੇ ਇਹ ਤਾਂ ਹਨ ਜੁਗ ਨੂੰ ਰੋਸ਼ਨੀ ਕਰਦੇ ਇਹ ਗੈਰ ਮਿੱਤਰ ਵੇਖਦੇ ਨਹੀਂ ਔਰ ਹੌਸਲੇ ਬੁਲੰਦ ਨੇ ਸਾਡੇ ਪ੍ਰਿੰਸੀਪਲ ਮਹਿਲ ਸਿੰਘ ਸਰ ਜੀ ਦੇ ਹੌਸਲੇ ਬੁਲੰਦ ਨੇ ਸਾਡੇ ਪ੍ਰਿੰਸੀਪਲ ਸਾਹਿਬ ਦੇ ਪਰਦੇ ਉੱਚੀਆਂ ਉਡਾਰੀਆਂ ਇਹ ਦੂਰ ਅੰਬਰ ਵੇਖਦੇ ਨਹੀਂ ਥੈਂਕ ਯੂ ਤੈਨੂੰ ਮੈਂ ਗਲਵਕੜੀ ਪਾਈ ਤੂੰ ਹੌਲੀ ਦੇਣੀ ਖਿਸਕ ਗਈ ਤੈਨੂੰ ਮੈਂ ਗਲਵਕੜੀ ਪਾਈ ਤੂੰ ਹੌਲੀ ਦੇਣੀ ਖਿਸਕ ਗਈ ਮੈਂ ਹੁਣ ਤੱਕ ਉਸ ਸਫ਼ਰ ਦਾ ਘੇਰਾ ਚੁੱਕੀ ਫਿਰਦਾ ਕਵਿਤਾ ਹੈ ਜੀ ਹੈ ਪੀੜ ਹੱਥਾਂ ਵਿੱਚ ਇੱਟਾਂ ਰੋੜੇ ਕੱਚ ਦੇ ਟੁਕੜੇ ਸਰੀਏ ਲੈ ਹੁੜਦੰਗ ਮਚਾਉਂਦੀ ਵੱਧ ਰਹੀ ਸੀ ਘਰਾਂ ਵੱਲ ਪੀੜ ਹੱਥਾਂ ਵਿੱਚ ਇੱਟਾਂ ਰੋੜੇ ਕੱਚ ਦੇ ਟੁਕੜੇ ਸਰੀਏ ਲੈ ਹੁੜਦੰਗ ਮਚਾਉਂਦੀ ਵੱਧ ਰਹੀ ਸੀ ਘਰਾਂ ਵੱਲ ਹੈ ਇਹ ਸਾਰਾ ਸਮਾਨ ਤਾਂ ਘਰ ਬਣਾਉਂਦੇ ਕੰਮ ਆਉਂਦਾ ਕਵਿਤਾ ਜੀ ਮਾਸੂਮ ਮੇਰੀ 2.5 ਸਾਲਾਂ ਦੀ ਬੇਟੀ ਅਕਸਰ ਲਫ਼ਜ਼ਾਂ ਨੂੰ ਇੰਜ ਵਰਤਦੀ ਹੈ ਮੇਰੀ 2.5 ਸਾਲਾਂ ਦੀ ਬੇਟੀ ਅਕਸਰ ਲਫ਼ਜ਼ਾਂ ਨੂੰ ਇੰਜ ਵਰਤਦੀ ਹੈ ਪਾਪਾ ਮੇਰੇ ਵਾਲ ਜੋੜ ਦਿਓ ਪਾਪਾ ਮੈਨੂੰ ਕੇਲਾ ਖੋਲ ਕੇ ਦੇ ਦਿਓ ਮੇਰੀ 2.5 ਸਾਲਾਂ ਦੀ ਬੇਟੀ ਅਕਸਰ ਲਫ਼ਜ਼ਾਂ ਨੂੰ ਇੰਜ ਵਰਤਦੀ ਹੈ ਪਾਪਾ ਮੇਰੇ ਵਾਲ ਜੋੜ ਦਿਓ ਪਾਪਾ ਮੈਨੂੰ ਕੇਲਾ ਖੋਲ ਕੇ ਦੇ ਦਿਓ ਮੈਂ ਉਸ ਵਰਗਾ ਮਾਸੂਮ ਸੱਚਾ ਨਹੀਂ ਬਣ ਸਕਦਾ ਮੈਂ ਉਸ ਵਰਗਾ ਮਾਸੂਮ ਸੱਚਾ ਨਹੀਂ ਬਣ ਸਕਦਾ ਮੈਂ ਵਾਲਾਂ ਨੂੰ ਬੰਨ ਦਿੰਦਾ ਹਾਂ ਅਤੇ ਕੇਲਾ ਛਿਲ ਦਿੰਦਾ ਹਾਂ ਆਦਿ ਮਾਨਵ ਥੋੜ੍ਹਾ ਸਿਆਣਾ ਹੋ ਚੁੱਕਾ ਸੀ ਆਦਿ ਮਾਨਵ ਥੋੜ੍ਹਾ ਸਿਆਣਾ ਹੋ ਚੁੱਕਾ ਸੀ ਉਸ ਪਹਿਲਾਂ ਅੱਗ ਦੀ ਖੋਜ ਕੀਤੀ ਫਿਰ ਪਹੀਆ ਬਣਾਇਆ ਆਦਿ ਮਾਨਵ ਥੋੜ੍ਹਾ ਸਿਆਣਾ ਹੋ ਚੁੱਕਾ ਸੀ ਉਸਨੇ ਪਹਿਲਾਂ ਅੱਗ ਦੀ ਖੋਜ ਕੀਤੀ ਫਿਰ ਪਹੀਆ ਬਣਾਇਆ ਅਜੋਕਾ ਮਾਨਵ ਆਦਿ ਮਾਨਵ ਤੋਂ ਥੋੜ੍ਹਾ ਪਿਛਾਂ ਜੰਗਲੀ ਬਾਂਦਰ ਵੱਲ ਪਰਤ ਗਿਆ ਅਜੋਕਾ ਬੰਦਾ ਆਦਿ ਮਾਨਵ ਤੋਂ ਥੋੜ੍ਹਾ ਪਿਛਾਂ ਜੰਗਲੀ ਬਾਂਦਰ ਵੱਲ ਪਰਤ ਗਿਆ ਉਸ ਪਹੀਏ ਨੂੰ ਅੱਗ ਲਗਾ ਦਿੱਤੀ ਬੰਦੇ ਸਮੇਤ ਸ਼ੁਕਰੀਆ ਉਹ ਰਾਮ ਤਾਂ ਹੀ ਛਲ ਗਿਆ ਹੋਣਾ ਸੋਨੇ ਦਾ ਹਿਰਨ ਸੀ ਉਹ ਰਾਮ ਤਾਂ ਹੀ ਛਲ ਗਿਆ ਹੋਣਾ ਕਿ ਮੰਤਰ ਤਮਾਂ ਦਾ ਭਗਵਾਨ 'ਤੇ ਵੀ ਚੱਲ ਗਿਆ ਹੋਣਾ ਕਿ ਮੰਤਰ ਤਮਾਂ ਦਾ ਭਗਵਾਨ 'ਤੇ ਵੀ ਚੱਲ ਗਿਆ ਹੋਣਾ ਸਦਾ ਜੇ ਅੰਬ ਲਾਏ ਨੇ ਕਦੇ ਕਿੱਕਰ ਨਹੀਂ ਬੀਜੇ ਸਦਾ ਜੇ ਅੰਬ ਲਾਏ ਨੇ ਕਦੇ ਕਿੱਕਰ ਨਹੀਂ ਬੀਜੇ
ਚਿਰਾਂ ਦੀ ਗੱਲ ਹੈ ਸ਼ਾਇਰਾ, ਕੋਈ ਬੂਟਾ ਫਲ ਗਿਆ ਹੋਣਾ। ਚਿਰਾਂ ਦੀ ਗੱਲ ਹੈ ਸ਼ਾਇਰਾ, ਕੋਈ ਬੂਟਾ ਫਲ ਗਿਆ ਹੋਣਾ। ਉਹ ਤਾਂ ਘਿਓ ਜਿਹਾ ਸੀ, ਉਹਦੀ ਪਾਣੀ ਦੀ ਸੀਰਤ ਨਾ, ਉਹ ਤਾਂ ਘਿਓ ਜਿਹਾ ਸੀ, ਉਹਦੀ ਪਾਣੀ ਦੀ ਸੀਰਤ ਨਾ, ਜਿਉਂ ਹੀ ਅੱਗ ਲੱਗੀ ਸੀ ਉਹ ਲੱਟ ਲੱਟ ਬਲ ਗਿਆ ਹੋਣਾ। ਜਿਉਂ ਹੀ ਅੱਗ ਲੱਗੀ ਸੀ ਉਹ ਲੱਟ ਲੱਟ ਬਲ ਗਿਆ ਹੋਣਾ। ਸਾਡੀ ਯਾਦ ਵਿੱਚ ਅੱਜ ਵੀ ਉਹ ਸੂਹੀ ਲਾਟ ਵਰਗੇ ਨੇ, ਸਾਡੀ ਯਾਦ ਵਿੱਚ ਅੱਜ ਵੀ ਉਹ ਸੂਹੀ ਲਾਟ ਵਰਗੇ ਨੇ। ਸਮੇਂ ਦੇ ਨਾਲ ਹੀ ਭਾਵੇਂ ਜੋਬਨ ਕੁਝ ਢਲ ਗਿਆ ਹੋਣਾ। ਤੇ ਸ਼ੇਰ ਹੈ, ਸ਼ੀਸ਼ਾ ਉਦੋਂ ਹੀ ਟੁੱਟ ਗਿਆ ਸੀ ਜਾਂ ਪੱਥਰ ਸ਼ੋਕ ਦਾ ਆਇਆ, ਸ਼ੀਸ਼ਾ ਉਦੋਂ ਹੀ ਟੁੱਟ ਗਿਆ ਸੀ ਜਾਂ ਪੱਥਰ ਸ਼ੋਕ ਦਾ ਆਇਆ। ਇਹ ਤੇਰਾ ਵਹਿਮ ਹੈ ਸੁੱਚਿਆ, ਹਾਦਸਾ ਟਲ ਗਿਆ ਹੋਣਾ। ਇਹ ਤੇਰਾ ਵਹਿਮ ਹੈ ਸੁੱਚਿਆ, ਹਾਦਸਾ ਟਲ ਗਿਆ। ਧੰਨਵਾਦ। ਨਿਭਾ ਸਕਣਾ ਸੋ ਡਰ ਜਾਂਦਾ ਹਾਂ ਮੈਂ ਅਕਸਰ, ਬੜਾ ਔਖਾ ਨਿਭਾ ਸਕਣਾ ਸੋ ਡਰ ਜਾਂਦਾ ਹਾਂ ਮੈਂ ਅਕਸਰ, ਜੇ ਕਰ ਬੈਠਾ ਕੋਈ ਵਾਅਦਾ ਮੁਕਰ ਜਾਂਦਾ ਹਾਂ ਮੈਂ ਅਕਸਰ। ਬੜਾ ਔਖਾ ਨਿਭਾ ਸਕਣਾ ਸੋ ਡਰ ਜਾਂਦਾ ਹਾਂ ਮੈਂ ਅਕਸਰ, ਜੇ ਕਰ ਬੈਠਾ ਕੋਈ ਵਾਅਦਾ ਮੁਕਰ ਜਾਂਦਾ ਹਾਂ ਮੈਂ ਅਕਸਰ। ਨਾ ਮੇਰੇ ਖਾਬ ਵਿੱਚ ਗੌਤਮ, ਨਾ ਮੇਰੀ ਸੋਚ ਵਿੱਚ ਨਾਨਕ, ਢਲੇ ਦਿਨ ਆਮ ਬੰਦਿਆਂ ਵਾਂਗ ਘਰ ਜਾਂਦਾ ਹਾਂ ਮੈਂ ਅਕਸਰ। ਸੋ ਇਹ ਗਜ਼ਲ ਮਤਲਬ ਹੈ ਕਿ ਕਿਵੇਂ ਕਿਵੇਂ ਇੱਕ ਲਫ਼ਜ਼ ਆਪਣੇ ਆਪ ਨੂੰ ਵਿਸਥਾਰ ਦਿੰਦਾ ਹੈ, ਕਿਵੇਂ ਇੱਕ ਲਫ਼ਜ਼ ਆਪਣੇ ਆਪ ਨੂੰ ਵਿਸਥਾਰ ਦਿੰਦਾ ਹੈ ਕਿ ਮਾਂ ਦਾ ਔਂਤਰਾ ਕਹਿਣਾ ਵੀ ਮਨ ਨੂੰ ਠਾਰ ਦਿੰਦਾ ਹੈ, ਕਿਵੇਂ ਇੱਕ ਲਫ਼ਜ਼ ਆਪਣੇ ਆਪ ਨੂੰ ਵਿਸਥਾਰ ਦਿੰਦਾ ਹੈ ਕਿ ਮਾਂ ਦਾ ਔਂਤਰਾ ਕਹਿਣਾ ਵੀ ਮਨ ਨੂੰ ਠਾਰ ਦਿੰਦਾ ਹੈ। ਬੜੇ ਬੇਮੇਲ ਲੱਗਦੇ ਨੇ ਖੁਦਾ ਤੇ ਫੈਸਲੇ ਉਸਦੇ, ਬੜੇ ਬੇਮੇਲ ਲੱਗਦੇ ਨੇ ਖੁਦਾ ਤੇ ਫੈਸਲੇ ਉਸਦੇ, ਜਿਹਨੂੰ ਵੀ ਸ਼ੌਕ ਭਟਕਣ ਦਾ ਉਹਨੂੰ ਘਰ ਬਾਰ ਦਿੰਦਾ ਹੈ, ਜਿਹਨੂੰ ਵੀ ਸ਼ੌਕ ਭਟਕਣ ਦਾ ਉਹਨੂੰ ਘਰ ਬਾਰ ਦਿੰਦਾ ਹੈ। ਸੋ ਇੱਕ ਅਜੋਕੇ ਹਾਲਾਤ ਬਾਰੇ ਦੋ ਤਿੰਨ ਸ਼ੇਰ ਆ ਕੇ, ਨਵੀਂ ਨੈਣਾ ਚ ਨਾ ਹੋਵੇ ਰੁਦਨ ਅੰਦਾਜ਼ ਨਾ ਹੋਵੇ, ਨਵੀਂ ਨੈਣਾ ਚ ਨਾ ਹੋਵੇ ਰੁਦਨ ਅੰਦਾਜ਼ ਨਾ ਹੋਵੇ। ਉਹ ਚਾਹੁੰਦੇ ਨੇ ਕਿ ਮੈਂ ਰੋਵਾਂ ਮਗਰ ਆਵਾਜ਼ ਨਾ ਹੋਵੇ, ਉਹ ਚਾਹੁੰਦੇ ਨੇ ਕਿ ਮੈਂ ਰੋਵਾਂ ਮਗਰ ਆਵਾਜ਼ ਨਾ ਹੋਵੇ। ਸ਼ੇਰ ਸੁਣਿਓ ਕਿ ਪਰਿੰਦੇ ਨੇ ਦਿਓ ਅੰਬਰ ਦਿਓ ਖੰਭ ਵੀ ਤੇ ਹਿੰਮਤ ਵੀ, ਪਰਿੰਦੇ ਨੇ ਦਿਓ ਅੰਬਰ ਦਿਓ ਖੰਭ ਵੀ ਤੇ ਹਿੰਮਤ ਵੀ, ਮਗਰ ਲਿਖ ਕੇ ਲਵੋ ਸੁਪਨੇ ਚ ਵੀ ਪਰਵਾਜ਼ ਨਾ ਹੋਵੇ, ਮਗਰ ਲਿਖ ਕੇ ਲਵੋ ਸੁਪਨੇ ਚ ਵੀ ਪਰਵਾਜ਼ ਨਾ ਹੋਵੇ। ਤੇਰੇ ਨੈਣਾ ਚ ਆਪਣਾ ਨਾਮ ਪੜ੍ਹ ਕੇ ਇਹ ਦੁਆ ਨਿਕਲੀ, ਖੁਦਾਇਆ ਬੇਸੁਰੇ ਹੱਥਾਂ ਚ ਕੋਈ ਸਾਜ਼ ਨਾ ਹੋਵੇ। ਸੋ ਦੋ ਤਿੰਨ ਹੋਰ ਸ਼ੇਰ ਆ ਗਏ, ਟਾਈਮ ਬਹੁਤ। ਤੂੰ ਹੈ ਇੱਥੇ ਤਾਂ ਨਹੀਂ ਕੋਈ, ਐਡੀ ਗੱਲ ਮੇਰੀ ਜਾਂ ਨਹੀਂ ਕੋਈ,
ਤੂੰ ਹੈ ਇੱਥੇ ਤਾਂ ਨਹੀਂ ਕੋਈ, ਐਡੀ ਗੱਲ ਮੇਰੀ ਜਾਂ ਨਹੀਂ ਕੋਈ, ਸੀਨੇ ਅੰਦਰ ਸਾਰੀ ਖਲਕਤ ਪਰ ਬੁੱਲਾਂ ਤੇ ਨਾਂ ਨਹੀਂ ਕੋਈ, ਸੀਨੇ ਅੰਦਰ ਸਾਰੀ ਖਲਕਤ ਪਰ ਬੁੱਲਾਂ ਤੇ ਨਾਂ ਨਹੀਂ ਕੋਈ, ਖੁਦ ਤੋਂ ਪਹਿਲਾਂ ਤੇਰਾ ਹੋਵਾਂ ਨਾ ਵੇ ਸਜਣਾ ਹਾਂ ਨਹੀਂ ਕੋਈ, ਖੁਦ ਤੋਂ ਪਹਿਲਾਂ ਤੇਰਾ ਹੋਵਾਂ ਨਾ ਵੇ ਸਜਣਾ ਹਾਂ ਨਹੀਂ ਕੋਈ, ਤੇ ਧੁੱਪ ਨੇ ਮਚਣਾ ਸੜਨਾ ਹੀ ਹੋਇਆ ਧੁੱਪ ਦੀ ਆਪਣੀ ਛਾਂ ਨਹੀਂ ਕੋਈ ਤੇ ਲਿਖਦਾ ਕੈਸੇ ਲੇਖ ਕੁ ਲੈਣੇ ਰੱਬਾ ਤੇਰੀ ਮਾਂ ਨਹੀਂ ਕੋਈ ਤੇ ਇੱਕ ਕੁਝ ਸ਼ੇਰ, ਰਾਤੀ ਫੇਰ ਦੁਆਵਾਂ ਰੋਈਆਂ, ਅਣਲਿਖੀਆਂ ਕਵਿਤਾਵਾਂ ਰੋਈਆਂ, ਪਰਦੇਸੀ ਜਦ ਘਰ ਨਾ ਪਰਤੇ ਬੱਚਿਆਂ ਗੱਲ ਲੱਗ ਮਾਵਾਂ ਰੋਈਆਂ, ਪਰਦੇਸੀ ਜਦ ਘਰ ਨਾ ਪਰਤੇ ਬੱਚਿਆਂ ਗੱਲ ਲੱਗ ਮਾਵਾਂ ਰੋਈਆਂ, ਜਿੱਥੋਂ ਮੁੜ ਕੇ ਇੱਕ ਨਾ ਹੋਏ ਵੱਖ ਹੋਈਆਂ ਉਹ ਰਾਵਾਂ ਰੋਈਆਂ, ਰੁੱਖ ਜਿਨ੍ਹਾਂ ਦੇ ਅੰਦਰ ਸੀ ਪਰ ਅਸੀਂ ਕੁੜੀਆਂ ਦੇ ਅੱਗੇ ਜਾਣ ਦੀ ਗੱਲ ਕਰਦੇ ਹਾਂ, ਕੁਝ ਨਿਕਲ ਜਾਂਦੀਆਂ ਕੁਝ ਪਿੱਛੇ ਰਹਿ ਜਾਂਦੀਆਂ, ਰੁੱਖ ਜਿਨ੍ਹਾਂ ਦੇ ਅੰਦਰ ਸੀ ਪਰ ਗਮਲੇ ਉੱਗੀਆਂ ਛਾਵਾਂ ਰੋਈਆਂ, ਰਾਤੀ ਫੇਰ ਦੁਆਵਾਂ ਰੋਈਆਂ, ਜਿਨ੍ਹਾਂ ਸਦਕੇ ਲਾਸ਼ਾਂ ਢੋਈਏ ਚਾਰੇ ਲਈਆਂ ਲਾਵਾਂ ਰੋਈਆਂ, ਤੇ ਸਾਡੇ ਪਿੱਛੇ ਧੀਆਂ ਭੁੱਲੇ, ਗੌਰ ਕਰਿਓ ਕਿ ਸਾਡੇ ਪਿੱਛੇ ਧੀਆਂ ਭੁੱਲੇ, ਮੈਨੂੰ ਲੱਗਿਆ ਗਾਵਾਂ ਰੋਈਆਂ, ਸਾਡੇ ਪਿੱਛੇ ਧੀਆਂ ਭੁੱਲੇ, ਮੈਨੂੰ ਲੱਗਿਆ ਗਾਵਾਂ ਰੋਈਆਂ।